ਵੇਚ ਕੇ ਜ਼ਮੀਨ ਸਸਤੀ ਜੇ ਮੇਰੇ 'ਤੇ ਨਾ ਲਾਉਂਦਾ ਪੈਸੇ ਧੱਕੇ ਇੰਡੀਆ ਹੀ ਖਾਣੇ ਪੈਣੇ ਸੀ ਕਦੇ ਸੋਚਿਆ ਨਹੀਂ ਸੀ ਬਾਪੂ ਤੇਰੇ ਸਿਰ 'ਤੇ ਆ ਵੀ ਨਜ਼ਾਰੇ ਲੈਣੇ ਸੀ ਹੁਣ ਤਾਂ ਆ ਗਏ ਹਾਂ ਹੁਣ ਕੰਮ ਡਨ ਕਰੇ ਬਿਨਾਂ ਨਹੀਂ ਮੁੜਦੇ ਐਵੇਂ ਕਹਾਂ ਹਜੇ ਤਾਂ ਡਾਲਰ ਕੋਲੋਂ ਜਾ ਰਹੇ ਆ ਫਿਲਹਾਲ ਨਹੀਂ ਜੁੜਦੇ ਬਾਕੀ ਕੰਮ ਦੀ ਤਲਾਸ਼ ਆ ਜੇ ਮਿਲ ਗਿਆ ਤਾਂ ਗਾਹ ਪਾ ਦਾਂਗੇ ਜਿਹੜਾ ਚੱਕਿਆ ਸੀ ਕਰਜ਼ਾ ਅਤੇ ਫੜੇ ਸੀ ਰਿਸ਼ਤੇਦਾਰਾਂ ਤੋਂ ਸਣੇ ਵਿਆਜ ਲਾ ਦਾਂਗੇ ਜੇ ਹੁੰਦੀ ਨਾ ਸਪੋਰਟ ਨਾਨਕਿਆਂ ਦੀ ਲੋਕਾਂ ਮੂਹਰੇ ਹੱਥ ਅੱਡਣੇ ਪੈਣੇ ਸੀ ਕਦੇ ਸੋਚਿਆ ਨਹੀਂ ਸੀ ਬਾਪੂ ਤੇਰੇ ਸਿਰ 'ਤੇ ਆ ਵੀ ਨਜ਼ਾਰੇ ਲੈਣੇ ਸੀ ਚਿੰਤਾ ਨਾ ਕਰੀ ਬਾਪੂ ਤੇਰਾ ਪੁੱਤ ਬਾਲ ਨਹੀਂ ਕਟਾਊਗਾ ਅੱਠ ਪੱਗਾਂ ਨਾਲ ਲੈ ਕੇ ਆਇਆ ਤਿੰਨ ਚਾਰ ਹੋਰ ਮੰਗਾਊਂਗਾ ਜੇ ਕਟਾ ਦਿੰਦਾ ਬਾਲ ਹੌਲ ਬੇਬੇ ਦੇ ਵੀ ਪੈਣੇ ਸੀ ਕਦੇ ਸੋਚਿਆ ਨਹੀਂ ਸੀ ਬਾਪੂ ਤੇਰੇ ਸਿਰ 'ਤੇ ਆ ਵੀ ਨਜ਼ਾਰੇ ਲੈਣੇ ਸੀ ਬਾਕੀ ਗੋਰੀਆਂ ਦੀ ਗੱਲ ਕਰਦਾ ਹੁੰਦਾ ਸੀ ਗੋਰੀਆਂ ਤਾਂ ਉਰੇ ਬਾਲੀਆਂ ਨੇ ਇਤਿਹਾਸ ਸਿੱਖਾਂ ਦਾ ਪਤਾ ਨਹੀਂ ਦਰਬਾਰ ਸਾਹਿਬ ਜਾਣ ਨੂੰ ਕਾਲੀਆਂ ਨੇ ਵਿਆਹ ਵੀ ਉਦੋਂ ਤਾਂ ਔਖਾ ਇਹਨਾਂ ਨਾਲ ਸਰਦਾਰਾਂ ਤੋਂ ਥੋੜ੍ਹਾ ਡਰਦੀਆਂ ਨੇ ਸ਼ੇਰ ਇਹਨਾਂ ਨੂੰ ਘੱਟ ਹੀ ਪਸੰਦ ਨੇ ਬੱਕਰਿਆਂ ਦੇ ਵੱਧ ਮਰਦੀਆਂ ਨੇ ਬਾਕੀ ਜੇ ਹੋ ਵੀ ਜਾਵੇ ਆਪਣਾ ਨਹੀਂ ਆਉਣਾ ਸੂਤ ਇਹਨਾਂ ਨਾਲ ਐਵੇਂ ਸਾਲੇ ਕਲੇ ਸੀ ਪੈਂਦੇ ਰਹਿਣੇ ਸੀ ਕਦੇ ਸੋਚਿਆ ਨਹੀਂ ਸੀ ਬਾਪੂ ਤੇਰੇ ਸਿਰ 'ਤੇ ਆ ਵੀ ਨਜ਼ਾਰੇ ਲੈਣੇ ਸੀ ਸੱਤ ਸਮੁੰਦਰੋਂ ਪਾਰ ਹਾਂ ਪਰ ਹਲੇ ਵੀ ਯਾਦ ਤੁਹਾਡੀ ਅੱਖ ਦੀ ਘੂਰ ਆ ਤਾਂ ਹੀ ਤਾਂ ਮੈਂ ਹਜੇ ਤੱਕ ਵੀ ਪੁੱਠੇ ਕੰਮ ਅਤੇ ਨਸ਼ਿਆਂ ਤੋਂ ਦੂਰ ਹਾਂ ਨਾ ਜੰਮਦੇ ਤਾਂ ਚੰਗਾ ਹੁੰਦਾ ਬਸ ਇਹ ਗੱਲ ਸੁਣਨ ਤੋਂ ਡਰਦਾ ਇੱਕ ਰੱਬ 'ਤੇ ਤੁਹਾਡਾ ਹੱਥ ਸਿਰ 'ਤੇ ਰਵੇ ਫਿਰ ਨਹੀਂ ਮੈਂ ਮਰਦਾ ਚੱਲ ਸ਼ੁਕਰ ਆ ਮੇਰਾ ਬਾਹਰ ਦਾ ਬਣ ਗਿਆ ਜੇ ਨਾ ਬਣਦਾ ਐਵੇਂ ਸਾਲੇ ਜੂਤੀ ਫਿਰਦੇ ਰਹਿਣੇ ਸੀ ਕਦੇ ਸੋਚਿਆ ਨਹੀਂ ਸੀ ਬਾਪੂ ਤੇਰੇ ਸਿਰ 'ਤੇ ਆ ਵੀ ਨਜ਼ਾਰੇ ਲੈਣੇ ਸੀ ਅੱਛਾ ਇੱਕ ਗੱਲ ਆ ਬਾਪੂ ਯਾਦ ਵੀ ਸਭ ਤੋਂ ਵੱਧ ਤੇਰੀ ਹੋਈ ਆਉਂਦੀ ਆ ਰੋਜ਼ ਰਾਤ ਨੂੰ 12-1 ਵਜੇ ਜਗਾਉਂਦੀ ਆ ਸੁਪਨਾ ਜਿਹਾ ਸਮਝ ਕੇ ਫਿਰ ਮੈਂ ਦੁਬਾਰੇ ਸੌਂ ਜਾਂਦਾ ਸੁੱਤਾ ਪਿਆ ਪਿੰਡ ਦੇ ਰਾਹਾਂ ਵੱਲ ਤੁਰ ਪੈਂਦਾ ਕੁਛ ਕਰਨ ਲਈ ਪਤਾ ਸੀ ਵੀ ਪਿੰਡ 'ਤੇ ਘਰ ਤਾਂ ਛੱਡਣੇ ਪੈਣੇ ਸੀ ਕਦੇ ਸੋਚਿਆ ਨਹੀਂ ਸੀ ਬਾਪੂ ਤੇਰੇ ਸਿਰ 'ਤੇ ਆ ਵੀ ਨਜ਼ਾਰੇ ਲੈਣੇ ਸੀ ਕੋਈ ਨਹੀਂ ਮੁੜਾਂਗੇ ਜ਼ਰੂਰ ਕੋਠੀ 'ਤੇ ਗੱਡੀ ਤਾਂ ਮੈਨੂੰ ਯਾਦ ਆ ਬਾਕੀ ਜੇ ਤੁਹਾਡੀ ਕੋਈ ਖੁਆਇਸ਼ ਹੋਵੇ ਮੈਂ ਹਮੇਸ਼ਾ ਸੁਣਨ ਨੂੰ ਤਿਆਰ ਹਾਂ ਮੈਂ ਤੁਹਾਡੇ ਲਈ ਕੁਛ ਕਰ ਸਕਾਂ ਮੈਂ ਇੰਨੇ ਜੋਗਾ ਤਾਂ ਕਿੱਥੇ ਹਾਂ ਕਿਉਂਕਿ ਪਿਓ ਪਿਓ ਹੁੰਦਾ ਅਤੇ ਪੁੱਤ ਪੁੱਤ ਇਹ ਸੱਚ ਸਿਆਣੇ ਕਹਿ ਗਏ ਸੀ ਕਦੇ ਸੋਚਿਆ ਨਹੀਂ ਸੀ ਬਾਪੂ ਤੇਰੇ ਸਿਰ 'ਤੇ ਆ ਵੀ ਨਜ਼ਾਰੇ ਲੈਣੇ ਸੀ ਲਵ ਯੂ ਡੈਡ